ਕੋਈ ਸ਼ੁਕਰੀਆ ਜ਼ਾਹਿਰ ਅਸੀਂ ਨੇ ਬਸ ਸਾਰੇ ਸਲਾਹ ਸਾਹਮਣੇ ਜ਼ਬਾਈ ਨੇ ਕਿਹਾ ਕਿ ਮੁਖਸਰ ਆਪਣਾ ਮਕਾਲਾ ਪੇਸ਼ ਕਰਨਾ ਇਹਨਾਂ ਨੇ 7 ਮਿੰਟ ਕਿਹਾ ਮੈਂ ਰਿਕੁਐਸਟ ਕਰਦੀ ਨਾ ਸੀ 9 ਮਿੰਟ ਲੇਕਿਨ ਉਹ ਬਰ ਖਾਲੀ 9 ਮਿੰਟ ਸੀ 1 ਸੈਕਿੰਡ ਦਿੱਤੇ ਨਾ ਦੱਸ ਇਨਸ਼ਾਅੱਲਾ ਹਰ ਇਨਸਾਨ ਨੂੰ ਆਪਣੇ ਵਾਲਦੈਨ ਆਪਣੀ ਔਲਾਦ ਆਪਣੀ ਮਿੱਟੀ ਤੇ ਆਪਣੀ ਜ਼ੁਬਾਨ ਬਹੁਤ ਅਜ਼ੀਜ਼ ਹੁੰਦੀ ਤੇ ਜਿਸ ਤਰ੍ਹਾਂ ਇਨਸਾਨ ਨੂੰ ਆਪਣੀ ਮਿੱਟੀ ਤੇ ਆਪਣੀ ਜ਼ੁਬਾਨ ਅਜ਼ੀਜ਼ ਹੁੰਦੀ ਹੈ ਉਸੇ ਤਰ੍ਹਾਂ ਉਸ ਮਿੱਟੀ ਦੇ ਰਸਮ ਰਿਵਾਜ ਵੀ ਅਜ਼ੀਜ਼ ਹੁੰਦੇ ਹਰ ਇਲਾਕੇ ਦੇ ਆਪਣੇ ਆਪਣੇ ਰਸਮ ਰਿਵਾਜ ਹੁੰਦੇ ਬਾਜ਼ ਰਸਮਾਂ ਹਰ ਇਲਾਕੇ ਸ਼ਕਤੀ ਬਣੀ ਚਾਹੀਦੀ ਹੁੰਦੀ ਤੇ ਬਾਜ਼ ਰਸਮਾਂ ਬਿਲਕੁਲ ਮੁਖਤਲਿਫ ਹੁੰਦੇ ਹਨ ਸ਼ਾਦੀ ਵਿਆਹ ਦੇ ਮੌਕੇ ਤੇ ਵੀ ਹਰ ਕੌਮ ਕਬੀਲੇ ਤੇ ਮੁਖਤਲਿਫ ਜ਼ੁਬਾਨਾਂ ਬੋਲਣ ਵਾਲੇ ਲੋਕਾਂ ਦੇ ਆਪਣੇ ਆਪਣੇ ਰਸਮ ਰਿਵਾਜ ਅਸੀਂ ਅੱਜ ਗੱਲ ਕਰਦੇ ਹਾਂ ਇਨਕੋ ਪਾਲਣ ਦੇ ਜਾਂ ਸ਼ਾਦੀ ਦੇ ਰਸਮਾਂ ਦੀ ਜਿਨ੍ਹਾਂ ਦੇ ਚਾਰ ਦੂਸਰੀ ਜ਼ੁਬਾਨਾਂ ਬੋਲਣ ਵਾਲੇ ਰਸਮਾਂ ਦੀ ਕਾਫੀ ਮੁਖਤਲਿਫ ਤੇ ਦਿਲਚਸਪ ਰਸਮਾਂ ਸਭ ਤੋਂ ਦਿਲਚਸਪ ਰਸਮ ਤੇ ਗੱਲ ਇਹ ਕਿ ਇੱਕ ਇਨਕੋ ਮਾਂ ਦੇ ਘਰ ਜਿਸ ਦਿਨ ਧੀ ਜਾਂਦੀ ਉਸ ਦਿਨ ਸੀ ਉਸਦੀ ਮਾਂ ਆਪਣੀ ਧੀ ਵਿੱਚ ਦਾਜ ਜਮ੍ਹਾਂ ਕਰਨਾ ਸ਼ੁਰੂ ਕਰ ਦਿੰਦੀ ਕੋਈ ਜੋੜਾ ਕੋਈ ਭਾਂਡਾ ਕੋਈ ਬੈਡਸੈਟ ਜ਼ਰੂਰਤ ਦਾ ਸਮਾਨ ਲੈਂਦੇ ਲੈਂਦੇ ਅੱਛਾ ਲੱਗੇ ਤਾਂ ਫੌਰਨ ਜ਼ਰੂਰਤ ਦੀਆਂ ਚੀਜ਼ਾਂ ਸੀ ਪੈਸੇ ਟੁੱਕ ਕੇ ਤੇ ਧੀ ਦੇ ਦਾਜ ਵਿੱਚ ਖਰੀਦ ਕੀਤਾ ਜਾਂਦਾ ਤੇ ਘਰ ਦੇ ਦੋ ਵਿੱਚ ਪੈਸੇ ਪਈਓ ਬਕਸੇ ਦੇ ਵੀ ਸਮਾਨ ਲੈਂਦੇ ਇਹੀ ਨਹੀਂ ਬਲਕਿ ਧੀ ਜਦੋਂ ਜਦੋਂ ਵੱਡੀ ਹੁੰਦੀ ਜਾਂਦੀ ਹੈ ਜਿਹੜੀ ਅੱਛੀ ਹੈ ਉਸਦੇ ਉਸੇ ਪਿਓ ਜਾਂ ਭਰਾ ਲੈ ਕੇ ਆਉਂਦਾ ਹੈ ਮਾਂ ਉਹਦੇ ਜਗ ਚੁੱਕ ਕੇ ਸੁਪਾਸ਼ ਹੋ ਗਈ ਕਿ ਜ਼ਰੂਰਤ ਇਤਨੇ ਮਹਿੰਗੀ ਕੱਪੜੇ ਲਾਉਣੇਗੀ ਖੈਰ ਨੰਗਿਆ ਸੀ ਕੱਲ੍ਹ ਪਾਸੀ ਨਾ ਇਸੀ ਤਰ੍ਹਾਂ ਹੁੰਦੇ ਹੋਏ ਕੁੜੀ ਦੇ ਜਵਾਨ ਹੋਣ ਤੱਕ ਕਲਮਾ ਮਾਂ ਅੱਛਾ ਖਾਸਾ ਸਮਾਨ ਚਮਕਦਾ ਰਹਿੰਦਾ ਜਿਸ ਨੂੰ ਕਿ ਦਾਜ ਬਣਾ ਦਿੱਤਾ ਜਾਂਦਾ ਇਸ ਦੇ ਬਾਅਦ ਵਾਰੀ ਆਉਂਦੀ ਦੂਸਰੀ ਰਸਮ ਦੀ ਜਿਸਦਾ ਨਾਮ ਹੈ ਬਾਰਕ ਹੋਣਾ ਇਸ ਦਾ ਮਤਲਬ ਹੈ ਕਿ ਕੁੜੀ ਜਾਂ ਨੰਡੇ ਵਸੇ ਆਪਣੇ ਬੱਚੇ ਜਾਂ ਬੱਚੀ ਵਸੇ ਮੁਨਾਸਿਬ ਰਿਸ਼ਤਾ ਦੇਖਣਾ ਸ਼ੁਰੂ ਕਰ ਦਿੰਦੇ ਜਦੋਂ ਆਪਣੀ ਕਿਸਮ ਦਾ ਰਿਸ਼ਤਾ ਨਜ਼ਰ ਆ ਜਾਂਦਾ ਹੈ ਤਾਂ ਰਿਸ਼ਤੇ ਦੀ ਗੱਲ ਦੋਨੋਂ ਪਾਸੇ ਤੋਂ ਸ਼ੁਰੂ ਹੁੰਦੀ ਹੈ ਜਿਹਨੂੰ ਕਹਿੰਦੇ ਸਟੇਸ਼ਨ ਪਾਉਣਾ ਨੰਡੇ ਵਾਲੀ ਕੁੜੀ ਦੇ ਘਰ ਰਿਸ਼ਤਾ ਲੈ ਕੇ ਜਾਂਦੇ ਦੀ ਗੱਲ ਕੁੜੀ ਵਾਲੇ ਦੀ ਮਰਜ਼ੀ ਹੁੰਦੀ ਹੈ ਕਿ ਨੰਡੇ ਵਾਲਿਆਂ ਨੂੰ ਕਿੰਨੇ ਫੇਰੇ ਪਾਉਂਦੇ ਕਦੀ ਕਦੀ ਤਾਂ ਆਮ ਕਰਾਣੀ ਉਸੇ ਦੂਜਿਆਂ ਨੂੰ ਦਸਾਨੀਆਂ ਕਰਦੀਆਂ ਨੇ ਕਿ ਪੁਰਾਣੇ ਦੌਰੇ ਦੀ ਗੱਲ ਹੈ ਅੱਜ ਤੱਕ ਦੋ ਤਰ੍ਹਾਂ ਦੇ ਸਭ ਦੇ ਵਿੱਚ ਕਿ ਸਖਤ ਮੁੱਦਲ ਹੈ ਆਇਆਂ ਨਾ ਆਉਂਦੀ ਉਸੇ ਬਾਅਦ ਅਗਲੀ ਰਸਮ ਜਿਹੜੀ ਉਹ ਮੁੰਡੇ ਵੀ ਹੁੰਦੀ ਹੈ ਜਿਸ ਦਿਨ ਦੇ ਵੇਲੇ ਕੁੜੀ ਦਾ ਜੋੜਾ ਤੇ ਕੁੜੀ ਲੈ ਕੇ ਆਉਂਦੇ ਤੇ ਨਿਸ਼ਾਨੀਆਂ ਦੇ ਤੌਰ ਤੇ ਕੁੜੀ ਨੂੰ ਬੁਲਾ ਪਾਇਆ ਜਾਂਦਾ ਮੰਗੇਵੇ ਦੇ ਬਾਅਦ ਅਗਲੀ ਰਸਮ ਜਿਹੜੀ ਉਹ ਪਾਜੀ ਦੀ ਹੁੰਦੀ ਪਾਜੀ ਉਹ ਬਚਾਈ ਦੇ ਕੁੜੀ ਨੂੰ ਹੁੰਦਾ ਜਿਹੜਾ ਦਿਨ ਦੇ ਵੇਲੇ ਮੰਗੇਵੇ ਵਾਲੇ ਦਿਨ ਕੁੜੀ ਦੇ ਘਰ ਲੈ ਕੇ ਆਉਂਦੇ ਤੇ ਉਹ ਕੁੜੀ ਵਾਲੇ ਆਪਣੇ ਰਿਸ਼ਤੇਦਾਰਾਂ ਦੇ ਦੋਸਤਾਂ ਚ ਤਰਸੀਲ ਕਰਦੇ ਇਸ ਦੇ ਬਾਅਦ ਜਨਾਬ ਕੀ ਬੜੀ ਸ਼ਬੇ ਬਰਾਤ ਤੇ ਨੰਡੇ ਦੇ ਘਰ ਸੀ ਕੁੜੀ ਵਸੇ ਜੋ ਕੁਝ ਜਾਂਦਾ ਹੈ ਉਹਦਾ ਨਾਮ ਹੀ ਦਿਨ ਇਹ ਉਹ ਸਿਲਸਿਲਾ ਹੈ ਕਿ ਜਿਹਦੇ ਉੱਤੇ ਰਮਜ਼ਾਨ ਵਿੱਚ ਕੁੜੀ ਵਾਲੇ ਦੋ ਸਭ ਬੁਲਾਈ ਗਈ ਦਿਨ ਜਿਹਦੇ ਵਿੱਚ ਪਕਾਇਆ ਜਾਂਦਾ ਤਾਂ ਖਾਣਾ ਤਰਕਾਰੀ ਸ਼ਾਮਿਲ ਤੇ ਈਦ ਤੇ ਬੜੀ ਤੇ ਸ਼ਬੇ ਬਰਾਤ ਤੇ ਕੁੜੀ ਵਸੇ ਨੰਡੇ ਦੇ ਫਰੂਟ ਤੇ ਮਠਾਈ ਵਗੈਰਾ ਖਰੀਦੇ ਜੋੜਾ ਖਰੀਦੇ ਤੇ ਸ਼ਬੇ ਬਰਾਤ ਦੇ ਅਸਲ ਵਿੱਚ ਤਿਆਰ ਹੋਵਾਂਗੇ ਇਸ ਤਰ੍ਹਾਂ ਉਸਦੇ ਬਾਅਦ ਐਸਾ ਐਸਾ ਸ਼ਾਦੀ ਦੇ ਤਜ਼ੀਕ ਆ ਜਾਂਦਾ ਵੀ ਉਸ ਉਹਦੇ ਦਿਨ ਖਾਪਣਾ ਜਾਂ ਬੇਟਾ ਇਹ ਉਹ ਰਸਮ ਵੀ ਜਿਹਦੇ ਰਿਸ਼ਤਾਰ ਕੁੜੀ ਤੇ ਨੰਡੇ ਵਾਲੇ ਗੀਤ ਬੈਠ ਕੇ ਤੇ ਜਾਂ ਦਾ ਹੀ ਮੁਕਰਰ ਕਰਦੇ ਉਸ ਦੇ ਕਾਗਜ਼ ਲਿਖਾਣੇ ਦਾ ਵੀ ਫੈਸਲਾ ਹੁੰਦਾ ਕਿ ਕੁੜੀ ਦਾ ਮੈਂ ਵਗੈਰਾ ਕਿੰਨਾ ਸੀ ਕਿੰਨਾ ਖਰਚਾ ਹੋ ਸੀ ਵਿਆਹ ਸੀ ਕੁਛ ਪਹਿਲੇ ਕੁੜੀ ਨੂੰ ਜ਼ਰਤ ਪੱਤੇ ਪਵਾ ਕੇ ਪੱਤਰ ਤੇ ਚੋਟੀ ਤੇ ਲਿਖਾ ਦਿੱਤਾ ਜਾਂਦਾ ਤੇ ਨੰਡੇ ਦੇ ਰਿਸ਼ਤੇਦਾਰ ਉਹ ਤਾਂ ਜਿਹੜੀਆਂ ਉਹ ਆ ਕੇ ਉਹ ਤੇਲ ਲਾਉਂਦੇ ਹਨ ਤੇ ਮਖਸੂਸ ਗਾਣੇ ਗਾਉਂਦੇ ਹਨ ਜਿਸ ਨੂੰ ਕਿ ਮਾਇਆ ਕਿਹਾ ਜਾਂਦਾ ਉਸੇ ਬਾਅਦ ਆਉਂਦੀ ਹੈ ਜਨਾਬ ਚੋਰੀ ਦੀ ਮਹਿੰਦੀ ਇਹ ਅਨੌਸ਼ੁਦਾ ਮਹਿੰਦੀ ਸੀ 2 ਜਾਂ 4 ਦਿਨ ਪਹਿਲੇ ਅੱਧੀ ਰਾਤ ਦੇ ਵਕਤ ਜਦੋਂ ਕੁੜੀ ਵਾਲੇ ਸੁੱਤੇ ਹੋਏ ਅਚਾਨਕ ਨੰਡੇ ਵਾਲੇ ਮਹਿੰਦੀ ਲੈ ਕੇ ਢੋਲ ਟਪਕੇ ਦੇ ਨਾਲ ਕੁੜੀ ਦੇ ਘਰ ਪਹੁੰਚੇ ਸੁੱਤਿਆਂ ਨੂੰ ਖਾਦੇ ਤੇ ਫੂਕ ਨਾਲ ਗਾਣਾ ਤੇ ਹੰਗਾਮਾ ਕਰਦੇ ਇਸ ਰਸਮ ਨੂੰ ਚੋਰੀ ਦੀ ਮਹਿੰਦੀ ਕਿਹਾ ਜਾਂਦਾ ਅਸਲੀ ਮਹਿੰਦੀ ਜਿਹੜੀ ਹੈ ਉਹ ਇਸ ਦਾ ਰਸਮ ਇੱਕ ਵਿਆਹ ਸੀ ਕਿ 2 ਦਿਨ ਪਹਿਲੇ ਕੀਤੀ ਜਾਂਦੀ ਹੈ ਇੱਕ ਦਿਨ ਨੰਡੇ ਵਾਲੇ ਕੁੜੀ ਵਾਲੇ ਦੇ ਘਰ ਜਾਂਦੇ ਤੇ ਦੂਸਰੇ ਦਿਨ ਕੁੜੀ ਵਾਲੇ ਨੰਡੇ ਵਾਲੇ ਔਰਤਾਂ ਮਹਿੰਦੀ ਦੇ ਥਾਲ ਸਜਾ ਕੇ ਮਹਿੰਦੀਆਂ ਗਾਉਂਦੀਆਂ ਨੇ ਬੁੱਢੀ ਨੂੰ ਤਖਤ ਤੇ ਬਿਠਾ ਦਿੱਤਾ ਜਾਂਦਾ ਹੈ ਕਾਰਸੀਆਂ ਆਉਂਦੀਆਂ ਮੰਡੇ ਦੇ ਕਾਰਸੀਆਂ ਔਰਤਾਂ ਆਉਂਦੀਆਂ ਉਹ ਕੁੜੀ ਨੂੰ ਮਹਿੰਦੀ ਲਾਉਂਦੀਆਂ ਕਿ ਉਸੇ ਸਿਰਫ ਸੀ ਪੈਸੇ ਵਾਰ ਕੇ ਮਹਿੰਦੀ ਦੇ ਥਾਲ ਵਿੱਚ ਰੱਖਦੀ ਹੈ ਮਹਿਮਾਨਾਂ ਦੇ ਦਰਵਾਜ਼ਾ ਇੱਕ ਖਾਸ ਕਿਸਮ ਦੇ ਦੁੱਧ ਰੱਖੀ ਦੀ ਜਾਂਦੀ ਹੈ ਜਿਸਦੇ ਵਿੱਚ ਬਦਾਮ ਪਿਸਤਾ ਤੇ ਸ਼ਾਰੇ ਸ਼ਾਮਿਲ ਹੁੰਦੇ ਨੇ ਦੁੱਧ ਪੀਣੇ ਵਾਲੇ ਜਿਹੜੇ ਉਹ ਨੰਡੇ ਵਾਲੇ ਹੁੰਦੇ ਨੇ ਉਮਰ ਉੱਠਦੇ ਕਿ ਬੜੇ ਜਿਹੜੇ ਉਹ ਦੁੱਧ ਪੀਣੇ ਸੀ ਬਾਅਦ ਅਸਪੇ ਤੋਂ ਠੀਕ ਦੁੱਧ ਗਿਲਾਸ 50 ਜਾਂ 100 ਰੁਪਏ ਪਾਸ ਹੁੰਦੇ ਅਗਲੇ ਦਿਨ ਕੀ ਰਸਮ ਕੁੜੀ ਵਾਲੇ ਨੰਡੇ ਵਾਲੇ ਦੇ ਘਰ ਜਾ ਕੇ ਨੰਡੇ ਵਾਲੇ ਅਕਸਰ ਰਾਤ ਦੀ ਰੋਟੀ ਦੇ ਵਿੱਚ ਜਿਸ ਵਿੱਚ ਮਾਸ਼ ਪੁਲਾ ਦੇ ਕੋਸਤੇ ਹੁੰਦੇ ਕੁੜੀ ਵਾਲੇ ਨੰਡੇ ਵਾਲੇ ਦੇ ਖਾਸ ਖਾਸ ਰਿਸ਼ਤੇਦਾਰਾਂ ਨੂੰ ਸ਼ਾਲਾਂ ਨੂੰ ਕੁੱਤੇ ਵਾਲਾ ਪਾਉਂਦੇ ਤੇ ਨੰਡੇ ਵਾਲੇ ਕੁੜੀ ਵਾਲੇ ਦੇ ਰਿਸ਼ਤੇਦਾਰਾਂ ਨਾਲ ਕਈ ਮਤ ਕਰਦੇ ਕੁੜੀਆਂ ਭੈਣਾਂ ਨੂੰ ਵੀ ਮਹਿੰਦੀ ਲਾਉਂਦੀਆਂ ਗਾਣਾ ਗਾਉਂਦੀਆਂ ਤੇ ਮਹਿੰਦੀ ਲਗਵਾਈ ਦੇ ਪੈਸੇ ਇਹ ਬੜੀ ਦਿਲਚਸਪ ਰਸਮ ਹੈ ਜਿਸ ਵਿੱਚ ਉਹਦੀ ਚੀਰ ਛਾਰ ਹੁੰਦੀ ਹੈ ਕੁੜੀਆਂ ਭੈਣਾਂ ਨੂੰ ਅੱਛੀ ਤਰ੍ਹਾਂ ਕੰਮ ਕਰਨ ਦੇ ਬਾਅਦ ਮੰਡਾ ਉਹਨਾਂ ਨੂੰ ਪੈਸੇ ਦਿੰਦਾ
इस बार मैं जिस समाधि को सुनकर ने थोड़ा कर दी एक उच्च से डिफेंस पर एक डरे के दोस्त थे खड़े थे बनारसी शाल पार के थे गाने बजाने जाने थे आस पास से सब कुआं सी थोड़ा थोड़ा पानी लेके के कड़े पाने लगे उस कड़े के पानी लगने का बाद होता है यह नाम है कि जन के जाने पर से प्यार होता है जिसको बंदा का प्यार हो जाता है पहले का एक रस्म बड़ी मशहूर है लेकिन आजकल बड़े पुराने रिश्ते वो भी ये रस्म इस तरह करते खूब तो नहीं है लेकिन वो सब कारण है लड़कियां से पानी लेके के ये रस्म चल रही है इस बात में तो जो यार बड़ा प्यार जड़ा है उसे सिरा बन जाए गांव में तो लोग वेल लेते नहीं वेल लेता जब तक ऐलान करते हैं ना एक रानी की वेल है उसके बाद बात पकड़ा पकड़ाई की रस्म होती है मेरे जन पैरा घोड़े पे या बोतल बैठने से पहले अपने प्यार को मेरे पैसे लेते हैं उन्होंने बात पकड़ाई की इस बात जनाब बंदा जड़ा कहीं घोड़े पे बैठता होता है जनाब तो पाले को बिठाते होते हैं अच्छा बड़ा गरीब बैठते हैं अगले भी बैठ वाला होता है ਦੇ ਦੋਸਤ ਸਾਥੇ ਜਾਣੇ ਜਿੰਨਾਂ ਨੂੰ ਸੁਣਦੇ ਨਾਲ ਸ਼ਬਦ ਸਿੱਧੀ ਚੰਗੀ ਇਸ ਨਾਲ ਤੇ ਖੇਡੇ ਲੋ ਕੁੜੀ ਦੇ ਬਾਰੇ ਹੁੰਦੇ ਨੇ ਜੋ ਕਿ ਇਹਨਾਂ ਦਾ ਦਰਵਾਜ਼ਾ ਤੱਕ ਪਹੁੰਚ ਜਾ ਉੱਥੇ ਕੁੜੀ ਦੀ ਭੈਣ ਦੱਸਦੀ ਬਦਾਮ ਦੇ ਪਿੱਛੇ ਵਾਲੇ ਤੋਂ ਲੈ ਕੇ ਉੱਥੇ ਸਿਖਲੋਤੀ ਹੋ ਗਈ ਨਰਾਈ ਦੇ ਦੋ ਕੋਲ ਪਾਤਾ ਹੈ ਲੇਕਿਨ ਇਹ ਕੇ ਦੋ ਕੋਲ ਪਾਤਾ ਉਸ ਬੜੇ ਮਹਿੰਗੇ ਮੰਨਦੇ ਕਿ ਉਸ ਨੂੰ ਕੁੜੀ ਦੀ ਭੈਣ ਨੂੰ ਪੈਸੇ ਦੇਣੇ ਪੈਂਦੇ ਜਿਸ ਦੇ ਬਾਅਦ ਉਹ ਰਸਤਾ ਛੋੜ ਦਿੰਦੇ ਤੇ ਬਾਅਦ ਨਹੀਂ ਉਹਨਾਂ ਕੋਲ ਆ ਜਾਂਦੇ ਇਸ ਦੇ ਬਾਅਦ ਦੀ ਗੱਲ ਇਸ ਨੂੰ ਮਤਲਬ ਕੀ ਜਾਂਦੀ ਹੈ ਕੁੜੀ ਸੀ ਉਸਦਾ ਵਕੀਲ ਜਿੰਨਾ ਦੇ ਸਿੱਧਾ ਵਕੀਲ ਨਿਕਾਲੀ ਇਜਾਜ਼ਤ ਹੈ ਤੇ ਮੌਲਾਨਾ ਸਾਹਿਬ ਨੇ ਕਹਾ ਉਸ ਬਾਅਦ ਨੂੰ ਮਿਲਤਾ ਕਰਨ ਵਾਸਤੇ ਬਚਾਈ ਕਿ ਦਿਲ ਦੇ ਸ਼ਕਲ ਤੇ ਸਿੰਗ ਦੀ ਤੇ ਜਿਸ ਨੂੰ ਕਿ ਦਿਲ ਦਿਆ ਜਾਂਦਾ ਅੱਜ ਕੱਲ ਦਿਲ ਦੇ ਸ਼ਕਲ ਦੀ ਜਗ੍ਹਾ ਡਰਾਈ ਫਰੂਟ ਤੇ ਡਾਕਟਰ ਨੇ ਲੈ ਲਈ ਇੱਕ ਖਾਸ ਕਿਸਮ ਜਿਸ ਵਕਤ ਤੇ ਨਿਕਾਹ ਹੁੰਦਾ ਹੈ ਉਹ ਇਹ ਵੇਖ ਉਤਨੀ ਦੇਰ ਤੱਕ ਕੁੜੀ ਦੀ ਸਹੀ ਜਾਂ ਭੈਣ ਉਸੇ ਸਿਰ ਤੇ ਕੈਚੀ ਨਾਲ ਕਾਗਜ਼ ਸਕਰ ਦੇ ਰਹੀ ਇਸ ਦੇ ਬਾਅਦ ਆ ਗਈ ਜਨਾਬ ਦਾਜ ਦੀ ਫਲਾਈ ਨੇ ਇਹ ਉਹ ਰਸਮ ਹੈ ਜਿਸ ਵਿੱਚ ਕਰ ਉਮਨ ਕੁੜੀ ਦੇ ਕੱਪੜੇ ਤੇ ਜ਼ੇਵਰ ਬਕਸੇ ਸਟੇਟ ਰੱਖੇ ਜਾਂਦੇ ਤੇ ਨਾਲ ਕੁੜੀ ਦੇ ਘਰ ਦੇ ਲੋਕ ਅਤਰੇ ਕੁੜੀ ਦੀ ਸਟੇਟ ਚੜ ਜਾਂਦੇ ਬਕਸੇ ਖੁੱਲ ਜਾਂਦੇ ਲੋਕ ਦਾਜ ਦੇਤੇ ਜਾਂਦੇ ਤੇ ਆਪਣੀ ਪਸੰਦ ਦਾ ਪਸੰਦ ਦਾ ਇਜ਼ਹਾਰ ਕਰਦੇ ਨੇ ਇੱਕ ਹੋਰ ਰਸਮ ਜਿਸ ਨੂੰ ਚੋਬਾ ਕਿਹਾ ਜਾਂਦਾ ਹੈ ਤੇ ਖਾਸ ਕਿਸਮ ਦੀ ਬੜੀ ਸੀ ਬੋਲੀ ਹੁੰਦੀ ਹੈ ਜਿਹੜੀ ਨੰਡੇ ਤੇ ਉਸੇ ਦੋਸਤਾਂ ਦੇ ਸਾਹਮਣੇ ਰੱਖੀ ਜਾਂਦੀ ਹੈ ਇਸ ਬੋਲੀ ਦੇ ਵਿਚਕਾਰ ਗੁਲਾਮ ਹੁੰਦਾ ਹੈ ਉਸ ਦੇ ਉੱਤੇ ਰੰਗਦਾਰ ਪਤਾਸ਼ੇ ਦੇ ਰੰਗ ਜੁੜੇ ਹੁੰਦੇ ਨੰਡੇ ਦੇ ਦੋਸਤ ਪਤਾਸ਼ੇ ਆਵਾਜ਼ ਸੁਣਾਉਂਦੇ ਨੇ ਜਦੋਂ ਵੀ ਬੰਦੂ ਖਾਂਦੇ ਨੇ ਮਜ਼ਾਕ ਕਰਦੇ ਨੇ ਉਸ ਦੇ ਬਾਅਦ ਖਾਣਾ ਸ਼ੁਰੂ ਹੁੰਦਾ ਹੈ ਖਾਣਾ ਖਾਣੇ ਤੋਂ ਬਾਅਦ ਕੁੜੀ ਦੇ ਦਿਲ ਵਿੱਚ ਬੈਠਾ ਬਿਠਾ ਦਿੱਤਾ ਜਾਂਦਾ ਹੈ ਉਹਨਾਂ ਦੇ ਬਨਾਰਸੀ ਪਾ ਦਿੰਦੇ ਨੇ ਉਹ ਸ਼ੀਸ਼ੇ ਇੱਕ ਦੂਸਰੇ ਨੂੰ ਪਹਿਲੀ ਦਫਾ ਦੇਖਦੇ ਨੇ ਸ਼ੀਸ਼ਾ ਦੇ ਖਾਣ ਦੇ ਬਾਅਦ ਥੋੜਾ ਜੁਦੀ ਕੋਲ ਕੇ ਨੰਡੇ ਦੇ ਕੁੜੀ ਦੋਨੋਂ ਸੀ ਥੋੜਾ ਥੋੜਾ ਪੜਾਇਆ ਜਾਂਦਾ ਹੈ ਨੰਡਾ ਕੁੜੀ ਨੂੰ ਪਿਲਾਉਂਦੇ ਨੇ ਕੁੜੀ ਨੰਡੇ ਨੂੰ ਪਿਲਾਉਂਦੇ ਨੇ ਦੋਨੋਂ ਇੱਕ ਦੂਸਰੇ ਨੂੰ ਬਿਠਾਈ ਜਾਂਦੇ ਨੇ ਇਸ ਦੇ ਬਾਅਦ ਅਗਲੀ ਰਸਮ ਜਿਹੜੀ ਉਹ ਸਲਾਮ ਕਰਾਈ ਦੇ ਰਸਮ ਹੈ ਕਿ ਨੰਡੇ ਨੂੰ ਕੁੜੀ ਦੇ ਰਿਸ਼ਤੇਦਾਰਾਂ ਨੂੰ ਪਿਲਾਇਆ ਜਾਂਦਾ ਹੈ ਤੇ ਉਹ ਅਸਲ ਰੂਪੀ ਪੈਸੇ ਦੇ ਦਿੰਦੇ ਜਿਸ ਨੂੰ ਸਲਾਮੀ ਕਹਿੰਦੇ ਨੇ ਨੰਡੇ ਦਾ ਮਾਂ ਪਿਓ ਤੇ ਗ੍ਰਾਹ ਖਾਸ ਤੌਰ ਤੇ ਕੁੜੀ ਦਾ ਮਾਂ ਪਿਓ ਦੇ ਗ੍ਰਾਹ ਖਾਸ ਤੌਰ ਤੇ ਨੰਡੇ ਨੂੰ ਬੜੀ ਅਮੁੱਖੀ ਆਪਣੀ ਕੀਮਤੀ ਚੀਜ਼ ਦਿੰਦੇ ਇਸ ਦੇ ਬਾਅਦ ਆਉਂਦੀ ਹੈ ਉਸ ਵੀ ਦੇ ਰਸਮ ਸਾਰੀਆਂ ਰਸਮਾਂ ਦੇ ਬਾਅਦ ਕੁੜੀ ਨੰਡੇ ਵਾਲੇ ਇੱਕ ਦੂਸਰੇ ਨਾਲ ਗਲੇ ਮਿਲਦੇ ਤੇ ਪੁਰਾਣ ਨਦੀ ਦੇ ਸਾਈ ਵਾਲੇ ਕੁੜੀ ਨੂੰ ਬਾਹਰ ਸੁਸਤ ਕਰਕੇ ਗੱਡੀ ਦਿਖਾ ਦਿੰਦੇ ਕੁੜੀ ਨੂੰ ਲੈ ਕੇ ਨੰਡੇ ਵਾਲੇ ਜਦੋਂ ਬਾਹਰ ਪਹੁੰਚਦੇ ਤਾਂ ਉੱਥੇ ਇਹ ਰਸਮ ਦੇਖ ਕੇ ਇਸ ਦੇ ਪਹਿਲੇ ਦਾ ਬੱਕਰਾ ਦਾ ਜਵਾਬ ਕੁਰਬਾਨ ਕੀਤਾ ਜਾਂਦਾ ਹੈ ਤੇ ਵੋਟੀ ਨੂੰ ਉਸ ਕੁਰਬਾਨੀ ਦੇ ਉੱਤੋਂ ਲਵਾ ਕੇ ਪ੍ਰਣਪਾ ਕੇ ਸਾਈ ਵਾਲੇ ਨਜੀਸ ਕਰਦੇ ਲੈ ਜਾਇਆ ਜਾਂਦਾ ਕਮਰੇ ਖਾ ਕੇ ਸਭ ਤੋਂ ਪਹਿਲੇ ਉਸ ਦੀ ਗੋਦੀ ਸ਼ੁਰਾਂ ਦਾ ਖਲ ਲੈ ਕੁੜੀ ਉਸ ਕੋਲ ਡਿਪਾਰਟ ਕੇ ਉਸ ਉੱਤੇ ਪੈਸੇ ਰੱਖ ਕੇ ਵਾਪਸ ਕਰ ਦਿੰਦੇ ਉਸ ਦੇ ਬਾਅਦ ਉਸ ਦੀ ਗੋਦੀ ਵਿੱਚ ਖਾਨਦਾਨ ਦਾ ਸਭ ਤੋਂ ਛੋਟਾ ਬੱਚਾ ਪਾਇਆ ਜਾਂਦਾ ਹੈ ਜਿਹਨੂੰ ਗੋਦੀ ਪੈਸੇ ਦਿੰਦੀ ਬੱਚੀ ਹੀ ਤੇ ਚੋਲਾਂ ਦੇ ਅਨੁਸਾਰ ਸਭ ਕੁੜੀਆਂ ਪੜਾਈਆਂ ਜਾਂਦੀਆਂ ਹੋਰ ਸਮੇਂ ਵੀ ਸ਼ਾਦੀ ਦਾ ਰਾਜ ਜਿਹੜੀਆਂ ਪੈਣਾ ਉਹਨਾਂ ਦਾ ਦਰਵਾਜ਼ਾ ਖੋਲ ਕੇ ਖਲੋ ਜਾਂਦੇ ਨੇ ਜਦ ਤੱਕ ਬਿਲਾ ਪੈਸੇ ਨਹੀਂ ਦਿੰਦੇ ਉਹਨੂੰ ਅੰਦਰ ਨਹੀਂ ਜਾਣ ਦਿੰਦੇ ਅਗਲੇ ਦਿਨ ਸਵੇਰੇ ਦਾ ਨਾਸ਼ਤਾ ਕੁੜੀ ਦੇ ਪਾਸ ਚੱਲਦਾ ਸੀ ਤਮਾਮ ਤਰ ਲਵਾਜ਼ਮਾਂ ਮੌਜੂਦ ਹੁੰਦੇ ਅਗਲੇ ਦਿਨ ਬਾਅਦ ਹਾਜ਼ਰੀ ਹੁੰਦੀ ਜਿਹੜੀ ਕਿ ਨੰਡੇ ਵਾਲੇ ਕੁੜੀ ਬਰਾਤੀ ਨੂੰ ਬੁਲਾਉਂਦੇ ਤੇ ਕੁੜੀ ਵਾਲੇ ਵੀ ਆਉਂਦੇ ਤੇ ਬੜੀ ਵੱਡੀ ਤਾਕਤ ਹੁੰਦੀ ਉਸ ਦੇ ਵਿੱਚ ਇਹ ਗਾਣਾ ਪੜਾਈ ਦੇ ਰਸਮ ਨੂੰ ਦੇਖ ਉਹ ਕਿਤੇ ਗੱਭਰੂ ਨੂੰ ਕੱਠਾ ਬਿਠਾਇਆ ਜਾਂਦਾ ਤੇ ਗੋਟੀ ਜਾ ਕੇ ਬਣਾਇਆ ਗਾਣਾ ਗੱਭਰੂ ਖੋਲਦੇ ਤੇ ਤੇ ਗੱਭਰੂ ਜਾ ਕੇ ਬਣਾਇਆ ਤਾਂ ਗਾਣਾ ਗਾਇਆ ਉਹ ਗੋਟੀ ਖੋਲਦੀ ਇਸੇ ਤਰ੍ਹਾਂ ਬਾਅਦ ਮੰਡੇ ਦੇ ਜਿਹੜੇ ਉਹ ਆਪਣੇ ਬਰੀਕ ਖਾਂਦੇ ਕੁੜੀ ਦੇ ਜ਼ੇਵਰ ਤੇ ਕੱਪੜੇ ਜਿਹੜੇ ਉਹਨੇ ਪੜਾਈ ਹੋਈ ਉਸ ਬਲੀ ਕਿਹਾ ਜਾਂਦਾ ਹੈ ਉਹ ਅਸੀਂ ਉਹਦੇ ਤੇ ਦਿਖਾਈ ਜਾਂਦੀ ਹੈ ਪਿਨੋੜੀਆਂ ਦੇ ਰਸਮ ਇਹ ਕਿ ਜਿਹੜੀ ਗੱਭਰੂ ਦੇ ਮਾਂ ਪਿਓ ਵਸੇ ਕੁੜੀ ਵਾਲੇ ਜਿਹੜੇ ਉਹ ਕਰਦੇ ਉਹਨੇ ਲੈ ਚਰਾਵਾਂ ਵਸੇ ਨਜ਼ਦੀਕੀ ਰਿਸ਼ਤੇਦਾਰਾਂ ਵਸੇ ਸ਼ਾਲਾਂ ਦੁਪੱਟੇ ਜੋੜੇ ਉਹਨਾਂ ਨੂੰ ਪਿਨੋੜੀਆਂ ਕਿਹਾ ਜਾਂਦਾ ਇਸ ਦੇ ਬਾਅਦ ਜਿਹੜੀ ਆਖਰੀ ਰਸਮ ਹੈ ਉਹ ਚੌਥੀ ਦੀ ਰੋਟੀ ਆਜ਼ੀ ਤੱਕਲੇ ਦੇ ਕੋਈ ਜਿਹੜੀ ਇੱਕ ਦੋ ਦਿਨਾਂ ਵਿੱਚ ਆਪਣੇ ਬਾਅਦ ਉਹ ਮਹਿਮਾਨ ਜਾ ਗਈ ਅਗਲੇ ਦਿਨ ਗੱਭਰੂ ਆਪਣੇ ਬੈਠ ਰਵਾ ਦੇ ਨਾਲ ਰੋਟੀ ਬਣਾਈ ਜਾਂਦਾ ਤੇ ਇਸ ਮੌਕੇ ਤੇ ਸ਼ਹਾਸੀ ਦਾ ਉਹਦੇ ਤਮਾਮ ਕਰਦੇ ਨੇ ਉਸੇ ਮੌਕੇ ਤੇ ਹੋਰ ਬੜੀ ਦਿਲਚਸਪ ਰਸਮ ਅਦਾ ਕੀਤੀ ਜਾਂਦੀ ਹੈ ਉਹ ਇਹ ਕਿ ਕੁੜੀਆਂ ਪਹਿਣਾ ਆਪਣੇ ਬੈਗੋਈ ਨਸ਼ਰਾਰਤ ਕਰਦੇ ਤੋਂ ਦੀ ਜੁੱਤੀ ਛੁਪਾ ਲੈਂਦੇ ਨੇ ਜਿਸ ਤੋਂ ਜੁੱਤੀ ਛੁਪਾਈ ਕਿਹਾ ਜਾਂਦਾ ਔਰ ਉਸ ਵਕਤ ਤੱਕ ਜੁੱਤੀ ਵਾਪਸ ਨਹੀਂ ਹੁੰਦੀ ਜਦ ਤੱਕ ਅੱਛੇ ਖਾਸੇ ਪੈਸੇ ਗੜੇ ਸੇ ਲੈ ਲੈਂਦੇ ਨੇ ਤੇ ਜਨਾਬ ਇਹ ਸਾਰੀਆਂ ਹੋਈਆਂ ਤੇ ਰਸਮਾਂ ਜਾਂ ਵਾਪਸ ਰਹਿ ਗਈਆਂ ਜਿਹੜੀਆਂ
parents write कि ओ हर रस्म पूरी करना था फिर इस वजह से समझ लें कि कोई रस्म अगर रह गई तो पूरी बराती ना खाना पड़े क्योंकि ऐसा देखने जाए कि किसी को हम लोग अपनी नाक जितनी जुगर नहीं होती जितनी इनको बोलने वाले होती कि पिशोरियां बिचारे हम लोग कुछ छोटे लोग हैं बड़े लोग हैं नाक जरूर है जितना देखकर पेड़ लगा जा रहा है पेड़ लगाने से काम है जाने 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 विद्वा अपने इनको मान पिलाओ उसे कला सारे सारे निलंबे नाक सलामत बहुत शुक्रिया